हाँ जी दोस्तों, पंजाब हरियाणा हाई कोर्ट ਜਿਹੜਾ ਪੇਪਰ ਹੋਇਆ ਸੀ ਕਲਰਕ ਦਾ ਟਾਈਪਿੰਗ ਟੈਸਟ, ਉਸ ਦਾ ਜਿਹੜਾ ਰਿਜ਼ਲਟ ਹੈ ਉਹ ਪੰਜਾਬ ਸਰਕਾਰ ਦੁਆਰਾ ਕੱਢ ਦਿੱਤਾ ਗਿਆ ਹੈਗਾ। ਜਿਹੜੇ ਵੀ ਕੈਂਡੀਡੇਟ ਸਫਲ ਹੋਏ ਨੇ ਉਹਨਾਂ ਦੇ ਜਿਹੜੀ ਲਿਸਟ ਹੈ ਉਹ ਪਾ ਦਿੱਤੀ ਗਈ ਹੈ। ਤਾਂ ਤੁਸੀਂ ਚੈੱਕ ਕਰ ਸਕਦੇ ਹੋ ਆਪਣੇ ਨਾਮ, ਕਿ ਤੁਹਾਡਾ ਨਾਮ ਜਿਨ੍ਹਾਂ ਦਾ ਨੇ ਇਹ ਟਾਈਪਿੰਗ ਟੈਸਟ ਹੈ ਜਿਹੜਾ ਉਹ ਦਿੱਤਾ ਸੀ, ਕਿ ਉਹਨਾਂ ਦਾ ਨਾਮ ਇਸ ਲਿਸਟ ਦੇ ਵਿੱਚ ਹੈ ਜਾਂ ਨਹੀਂ ਹੈ। ਤਾਂ ਤੁਸੀਂ ਓਫੀਸ਼ੀਅਲ ਵੈਬਸਾਈਟ ਦੇ ਉੱਤੇ ਜਾ ਕੇ ਉਸ ਲਿਸਟ ਨੂੰ ਜਿਹੜਾ ਹੈਗਾ ਚੈੱਕ ਕਰ ਸਕਦੇ ਹੋ, ਕਿਉਂਕਿ ਉਸ ਦੇ ਵਿੱਚ ਉਹ ਸਾਰੇ ਨਾਮ ਨੇ ਜਿਹੜੇ ਟਾਈਪਿੰਗ ਟੈਸਟ ਦੇ ਵਿੱਚੋਂ ਪਾਸ ਹੋਏ ਨੇ। ਕਰੀਬ 500 ਤੋਂ ਉੱਤੇ ਜਿਹੜੇ ਕੈਂਡੀਡੇਟ ਨੇ ਉਹਨਾਂ ਨੇ ਇਹ ਟਾਈਪਿੰਗ ਟੈਸਟ ਹੈ ਜਿਹੜਾ ਉਹ ਪਾਸ ਕੀਤਾ ਹੈਗਾ। ਤਾਂ ਤੁਸੀਂ ਆਪਣੇ ਨਾਮ, ਆਪਣਾ ਰੋਲ ਨੰਬਰ, ਆਪਣਾ ਜੋ ਵੀ ਤੁਹਾਡਾ ਸਿਸਟਮ ਹੈ ਉਸ ਨੂੰ ਲਿਸਟ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਕਿਉਂਕਿ ਇਹ ਪੰਜਾਬ ਸਰਕਾਰ ਦੁਆਰਾ ਅਪਡੇਟ ਕਰ ਦਿੱਤਾ ਗਿਆ ਹੈਗਾ। ਤਾਂ ਇਸੇ ਨਿਊਜ਼ ਨੂੰ ਦੇਣ ਦੇ ਲਈ ਇਹ ਵੀਡੀਓ ਹੈ ਜਿਹੜੀ ਬਣਾਈ ਗਈ ਹੈਗੀ, ਕਿ ਤੁਸੀਂ ਆਪਣੇ ਜਿਹੜਾ ਆਪਣਾ ਰਿਜ਼ਲਟ ਹੈ ਉਹ ਦੇਖ ਸਕੋ। ਤਾਂ ਦੋਸਤੋ, ਆਪਣਾ ਰਿਜ਼ਲਟ ਤੁਸੀਂ ਹੁਣੇ ਚੈੱਕ ਕਰ ਸਕਦੇ ਹੋ।